ਤਨਕੀ ਭੁੱਖ ਕਦੇ ਨਾ ਉਤਰੈ ਨਿਤ ਭੁੱਖਾ ਭਗ ਭੁੱਖਾ ਹੀ ਉਹਨਾਂ ਦਾ ਆਖਿਆ ਕੋ ਨਾ ਸੁਣੈ ਨਿਤ ਆਉਂਦੇ ਔਲ ਪਰਾਹੀ ਸਤਿਗੁਰ ਕੀ ਮਿਠਾਈ ਵੇਖ ਨ ਸਕਣੀ ਉਹਨਾਂ ਅੱਗੇ ਤੀਜੇ ਤਾਉ ਨਾਹੀ ਜੋ ਸਤਿਗੁਰ ਮਾਰੇ ਚਲ ਜਾਏ ਮਨ ਹੈ ਰਹਿੰਦੇ ਖੋਂਦੇ ਸਭ ਪਤ ਗਵਾਹੀ ਹੋਏ ਅੱਗੇ ਗੋਟੀ ਗੁਰ ਕੇ ਕਣਕੇ ਜੇ ਉਸ ਮਿਲੈ ਤਿਸ ਗੋਟੇ ਉਠਾਹੀ ਹਰ ਦਿਨ ਕਾ ਦਰਸ਼ਨ ਨਾ ਕਰੋ ਜੋ ਦੂਜੇ ਭਾਈ ਜਿਤ ਲਾਹੀ ਤੁਰ ਕਰਕੇ ਆਪ ਲਿਖ ਪਾਇਆ ਤਿਸ ਨਾਨਕ ਪਿਆਰਾ ਲਾਹੀ ਜਨ ਨਾਨਕ ਨਾਮ ਅਰਾਧ ਤੋਂ ਤਸੇ ਅੱਪੜ ਕੋ ਨਾ ਸਕਾਹੀ ਕਿਆ ਹੈ ਜਨ ਕੀ ਵਡਿਆਈ ਵੱਡੀ ਹੋਈ ਤਿਸ ਕੋ ਜਲਤ ਨਿਵਿਆ ਸਾ ਪੈਰੀ ਪਿਆ ਜਸ ਵਰਤਿਆ ਲੋਈ ਤਜ ਕੋ ਕੰਠ ਕੰਠ ਨਮਸਕਾਰ ਕਰੇ ਜਦ ਕੈ ਮਤ ਗ੍ਰਹ ਧਰਿਆ ਗੁਰ ਪੂਰੇ ਸੋ ਪੂਰਾ ਹੋਏ ਗੁਰ ਕੀ ਵਡਿਆਈ ਨਤ ਜੜੇ ਸਵਾਈ ਅੱਪੜ ਕੋ ਨਾ ਸਕੋਈ ਜਨ ਨਾਨਕ ਹਰ ਕਰ ਧਿਆ ਬੈਠ ਗਿਆ ਆਪੇ ਕੈ ਜਰਕੈ ਕਾਇਆ ਕੋਟ ਅਪਾਰ ਹੈ ਅੰਦਰ ਅਟਨਾਲੇ ਗੁਰਮੁਖ ਸਬਦਾ ਜੋ ਕਰੇ ਅਰਬਤ ਸੰਭਾਲੇ ਨਾਨਕ ਕਾਨ ਹਰ ਬਣਤੀ ਹੀਰੇ ਪਰਵਾਲੇ ਫਿਰ ਕਾਇਆ ਜੇ ਹੋਰ ਤੈ ਤਨ ਕੋਜ ਦੇ ਸੇ ਮੋੜ ਪਿਤਾਲੇ ਉਜੜ ਪਰਮ ਪਵਾਈ ਹੈ ਜੋ ਝਾੜ ਮਿਰਗ ਪਾਵੇ ਸਲੋਕ ਮਨ ਦਾ ਜੋਤਾ ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ ਸੋ ਔਖਾ ਜਗ ਮੈਂ ਹੋਇਆ ਨਰਕ ਕੋਰ ਤਬੂ ਹੈ ਉਹਦੇ ਪਕੜ ਕੋ ਟੋਇਆ ਭੂਖ ਬਕਾਰ ਕੋ ਨਾ ਸੁਣੇ ਉਹ ਕੌਕਾ ਹੋਏ ਹੋਏ ਰੁਣਿਆ ਹੋਰ ਹਲਤ ਪਲਤ ਸਭ ਗਵਾਇਆ ਲਾ ਪੂਰ ਸਭ ਖੋਇਆ ਉਹ ਦੇਵੀ ਸੰਧਾ ਪਰਦ ਕਰ ਨਿਤ ਭਰ ਕੇ ਰੁਟ ਪ੍ਰਭ ਜੋਇਆ ਹਰ ਵਿੱਚ ਸੁਣੇ ਨਿਤ ਸਭ ਕਿਛ ਤਿਤੋ ਕਿਛ ਪੁੱਜਾ ਨਾ ਹੋਇਆ ਜੈਸਾ ਤੀਜੇ ਸੋ ਗੁਣੈ ਜਿਹਾ ਪਰਬ ਕਿਨੇ ਹੋਇਆ ਜਿਸ ਕਿਰਪਾ ਕਰੇ ਪ੍ਰਭ ਆਪਣੀ ਤਿਸ ਸਤਿਗੁਰ ਕੇ ਚਰਨ ਧੋਇਆ ਗੁਰ ਸਤਿਗੁਰ ਪਿੱਛੇ ਤਰ ਗਿਆ ਜੋ ਡੋਵਾ ਕਾਟ ਸੰਗੋਇਆ ਜਨ ਨਾਨਕ ਨਾਮ ਧਿਆਏ ਤੋ ਜਪ ਹਰ ਹਰ ਨਾਮ ਸੁਖੋਇਆ ਮਨ ਲਾਜੂਤਾ ਵਡ ਭਾਗੀਆ ਸੁਹਾਗਣੇ ਜਿੰਨਾ ਗੁਰਮੁਖ ਮਿਲਿਆ ਹਰ ਨਾਏ ਅੰਦਰ ਜੋਤ ਪਰ ਗਾਸੀਆ ਨਾਨਕ ਨਾਮ ਸਮਾਏ ਪੌੜੇ ਇਹੋ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੀ ਜੀਵਤ ਜੋਤ ਦੋ ਜਨਤਨ ਜਨ ਰਹੇ ਕੋਈ ਗੁਰਮੁਖ ਸੇਵਕ ਹੈ ਬੋਲਾ ਸਭ ਆਤਮ ਰਾਮ ਪਛਾਣਿਆ ਤਾਂ ਇੱਕ ਰਵਿਆਏ ਕੋ ਬਹੁਤ ਕੋਲ ਇੱਕ ਦਿਗਿਆ ਇੱਕ ਮੰਨਿਆ ਇੱਕੋ ਸੁਣਿਆ ਸਰਵਣ ਸਰੂਪ ਜਨ ਨਾਨਕ ਨਾਮ ਸਮਾਏ ਤੋ ਸੱਚ ਸੱਚੇ ਸੇਵਾ ਦੇਵੀ ਸਲੋਕ ਮਨ ਲਾ ਜਾਂਦਾ
ਸਤਿਗੁਰੂ ਕੀ ਗਤ ਚੜ੍ਹੇ ਸਵਾਈ